Hello guys, welcome to our channel how to get all answers to your how to questions. Today we are going to see that how to create a GIF designs in Canva. Obviously Canva series चल रही है तो Canva ਦੇ ਵਿੱਚ ਹੀ ਹੋਏਗਾ. So we will be seeing today how to create a GIFs in Canva. Okay, ਕਿਉਂਕਿ GIF ਬਹੁਤ ਹੀ ਇੰਗੇਜਿੰਗ ਬਹੁਤ ਹੀ ਅਟਰੈਕਟਿੰਗ ਹੈ. ਜੇ ਤੁਸੀਂ ਕਿਸੇ ਵੀ ਬਲੌਗ ਦੇ ਵਿੱਚ ਜਾਂ ਫਿਰ ਆਪਣੀ ਪੋਸਟ ਦੇ ਵਿੱਚ ਵੈਬਸਾਈਟ ਦੇ ਉੱਪਰ ਲਗਾਉਣਾ ਤਾਂ ਬਹੁਤ ਹੀ ਜ਼ਿਆਦਾ ਇੰਗੇਜਿੰਗ ਹੈ. ਇਹ ਵਿਊਅਰਸ ਦੀ ਅਟਰੈਕਸ਼ਨ ਲਏਗਾ ਹੀ ਲਏਗਾ. So it's very important in today's world. Okay, let's get started to see how to create. in our previous videos ਦੇ ਵਿੱਚ ਮੈंने ਇਹ ਵੀਡੀਓ ਨੂੰ ਐਡ ਕੀਤਾ ਸੀਗਾ, ਟੈਕਸਟ ਵੀ ਲਗਾਇਆ ਸੀਗਾ, ਇਹਦੇ ਉੱਪਰ ਐਨੀਮੇਸ਼ਨਸ ਲਗਾਈਆਂ ਸੀ ਕੁਝ ਮੀਨਸ ਜਿਵੇਂ ਇਹਦੇ ਉੱਪਰ ਐਨੀਮੇਸ਼ਨ ਲਗਾਈ ਹੈ ਮੈंने ਬ੍ਰੈਥ. ਓਕੇ, ਇਹਦੇ ਉੱਪਰ ਐਨੀਮੇਸ਼ਨ ਲਗਾਈ ਹੈ ਮੈंने ਇੱਥੋਂ ਜਾ ਕੇ ਐਨੀਮੇਸ਼ਨ. ਓਕੇ, this okay, this is now GIF. Okay, now I will be downloading from this for creating the GIF. अदर इफ यू वॉन्ट कि वीडियो बने तो वीडियो ਨੂੰ ਸਿਲੈਕਟ ਕਰ ਲਓ. ਅਦਰਵਾਈਜ਼ ਜੇ ਤੁਸੀਂ ਚਾਹੁੰਦੇ ਹੋ ਕਿ ਇਹਨੂੰ ਗਿਫ ਬਣੇ, ਠੀਕ ਹੈ ਨਾ, ਇਹਦੇ ਵਿੱਚ ਸਾਊਂਡ ਨਹੀਂ ਆਏਗਾ ਕੋਈ ਵੀ, ਉਹਦੇ ਵਿੱਚ ਸਾਊਂਡ ਕ੍ਰੀਏਟ ਕਰ ਸਕਦੇ ਹਾਂ ਆਪਾਂ. ਇਹਦੇ 'ਚ ਹੁਣ ਆਪਾਂ ਕਹਿੰਦੇ ਕਿ ਕੋਈ ਵੀ ਉਹਦੇ 'ਚ ਸਾਊਂਡ ਨਾ ਆਵੇ, ਜਸਟ ਚੱਲੇ, ਠੀਕ ਹੈ. ਉਹਦੇ ਲਈ ਜੇ ਤੁਸੀਂ ਇਹਨੂੰ ਦੋ ਪੋਸਟ ਹੈ ਨਾ, ਮੇਰੇ ਦੋ ਡਿਜ਼ਾਈਨਸ ਨੇ, ਜੇ ਮੈਂ ਚਾਹੁੰਦੀ ਕਿ ਦੋਨੋਂ ਕੰਬਾਈਨਡ ਹੋ ਜਾਣ ਤਾਂ ਮੈਂ ਐਂ ਰੱਖਾਂਗੀ ਕਿ ਆਲ ਪੇਜਿਸ. ਅਦਰਵਾਈਜ਼ ਕੀ ਹੋਏਗਾ, ਮੈਂ ਇਹਨੂੰ ਸਿਲੈਕਟ ਕਰਾਂਗੀ this one and just download. ये ਹੁਣ GIF ਡਾਊਨਲੋਡ ਹੋ ਰਿਹਾ, ਨਾਟ ਕਿ ਆਪਣੀ MP4 ਵੀਡੀਓ. ਓਕੇ, ਉਹ ਆਪਾਂ ਵੀਡੀਓ ਪਿਛਲੇ ਜਿਹੜੇ ਪ੍ਰੀਵੀਅਸ ਵੀਡੀਓ ਸੀਗੀ ਉਹਦੇ ਵਿੱਚ ਮੈंने ਐਕਸਪਲੇਨ ਕੀਤਾ ਕਿ ਹਾਊ ਟੂ ਕ੍ਰੀਏਟ ਦਿਸ ਟਾਈਪ ਆਫ ਡਿਜ਼ਾਈਨਸ ਐਂਡ ਹਾਊ ਟੂ ਐਨੀਮੇਟ ਦਿਸ. ਓਕੇ, ਜੇ ਤੁਸੀਂ ਨਹੀਂ ਵਾਚ ਕੀਤੀ ਤਾਂ ਪਲੀਜ਼ ਆ ਕੇ ਉਹਨੂੰ ਵਾਚ ਕਰ ਲਿਓ. ਇਹਦੇ ਵਿੱਚ GIF ਬਸ ਆਈ ਸੀਗਾ ਕਿ ਆਪਾਂ ਫਾਰਮੈਟ ਚੇਂਜ ਕਰ ਦਾਂਗੇ ਇੱਥੋਂ. ਓਕੇ, ਫਿਰ MP4 ਵੀਡੀਓ ਦੀ ਜਗ੍ਹਾ 'ਤੇ ਜਸਟ GIF ਕਰ ਦਾਂਗੇ क्योंकि ਇਹਦੇ ਵਿੱਚ ਐਨੀਮੇਸ਼ਨਸ ਵੀ ਹੈ, ਵੀਡੀਓਜ਼ ਵੀ ਹੈ, ਤਾਂ ਉਹ ਜਸਟ ਗਿਫਟਸ ਹੋ ਜਾਣਗੇ. ਓਕੇ, ਇਟਸ ਡਾਊਨਲੋਡਿੰਗ, ਵੇਟ ਫॉर ਅ ਵਾਈਲ, ਆਈ ਵਿਲ ਬੀ ਸ਼ੋਇੰਗ ਯੂ. ਓਕੇ, ਗਿਫਟਸ ਬਹੁਤ ਜ਼ਿਆਦਾ ਇੰਗੇਜਿੰਗ ਹੁੰਦੇ ਆ ਵੀਡੀਓਜ਼ ਨਾਲੋਂ. ਓਕੇ, ਜੇ ਤੁਸੀਂ ਵੀਡੀਓਜ਼ ਲਗਾਓਗੇ ਉਹਦੇ ਮਤਲਬ ਆਏਗਾ ਕਿਉਂਕਿ ਉਹ ਆਟੋਮੈਟਿਕਲੀ ਪਲੇ ਨਹੀਂ ਹੋਏਗਾ, ਉਹਦੇ ਆਟੋ ਪਲੇ ਵਗੈਰਾ ਕੋਈ ਆਪਸ਼ਨ ਵਗੈਰਾ ਕਰਨੇ ਪੈਣਗੇ, ਬਟ ਇਹ ਕੀ ਆਟੋਮੈਟਿਕਲੀ ਪਲੇ ਹੋਏਗਾ ਅਤੇ ਬਹੁਤ ਜ਼ਿਆਦਾ ਇੰਗੇਜਿੰਗ ਵੀ ਹੈ. ਤੁਸੀਂ ਆਪਣੇ ਪੋਸਟ ਨੂੰ ਬਹੁਤ ਜ਼ਿਆਦਾ ਅਟਰੈਕਟਿਵ ਬਣਾ ਸਕਦੇ ਹੋ. ਐਫੀਲੀਏਟਿਡ ਮਾਰਕੀਟਿੰਗ ਕਰਦੇ ਹੋ ਤਾਂ ਬਹੁਤ ਹੀ ਜ਼ਿਆਦਾ ਬੈਨੀਫਿਸ਼ੀਅਲ ਹੈ ਉਹਦੇ ਲਈ ਤਾਂ, ਕਿਉਂਕਿ ਗਿਫਟ ਦੇ ਨਾਲ ਆਪਾਂ ਬਹੁਤ ਸਾਰੀ ਚੀਜ਼ਾਂ ਐਕਸਪਲੇਨ ਕਰ ਸਕਦੇ ਹਾਂ ਬਹੁਤ ਹੀ ਪ੍ਰੀਸਾਈਜ਼ ਵੇ ਨਾਲ, ਅਤੇ ਵਿਊਅਰਸ ਨੂੰ ਵੀ ਬਹੁਤ ਅੱਛਾ ਲੱਗਦਾ ਇਹ. ਇਟਸ ਡਾਊਨਲੋਡਿੰਗ. ਓਕੇ, ਇਟਸ ਗੈਟਸ ਡਾਊਨਲੋਡਿਡ. ਓਕੇ, ਲੈਟ ਮੀ go to the folder where it gets downloaded. Download this one. This is an GIF. Let me show you the properties. See, GIF image, this is video image what I have shown you. This see MP4, but this is GIF. Okay, let me open the GIF. Okay, see, this is GIF. it's moving up ਆਟੋਮੈਟਿਕਲੀ, ਮੀਨਸ ਆਪਾਂ ਨੂੰ ਕੁਛ ਵੀ ਕਰਨ ਦੀ ਲੋੜ ਨਹੀਂ ਹੈ, ਮੀਨਸ ਸਟੋਪ ਕਰਨ ਦੀ ਲੋੜ ਨਹੀਂ ਹੈ, ਪਲੇ ਕਰਨ ਦੀ ਲੋੜ ਨਹੀਂ ਹੈ. ਬਟ ਵੀਡੀਓ ਦੇ ਵਿੱਚ ਕੀ ਹੁੰਦਾ ਸੀ, ਆਪਾਂ ਨੂੰ ਪਲੇ ਵੀ ਕਰਨਾ ਪੈਂਦਾ ਸੀ, ਸਟੋਪ ਵੀ ਕਰਨਾ ਪੈਂਦਾ ਸੀ, ਬਟ ਇਹ ਆਟੋਮੈਟਿਕਲੀ ਪਲੇ ਹੁੰਦਾ. ਇਹ ਫਰਕ ਹੈ ਜਿਹੜੀ ਵੀਡੀਓ ਅਤੇ ਗਿਫਟ ਦੇ ਵਿੱਚ. ਓਕੇ, so in hope you have liked the video and see how to create the GIF designs in using Canva. Thank you for listening me, and please ਜਾਂਦੇ ਜਾਂਦੇ ਆਪਣੇ how to questions post ਕਰਦੇ ਰਹੀਓ so that we can make good stuff like this. Thank you so much for listening and have a nice day.